वाहेगुरु जी का खालसा वाहेगुरु जी की फतेह। मैं तुहाडा अपना मेजर सिंह आवाजे कौम चैनल देख रहे सारे दर्शकों नूं दस दिए कि अज असी गल करांगे ऑक्सीजन दे उपर, जिहड़ी कि बहुत इस टाइम लोगों के भगदड़ मची हुई ऑक्सीजन नूं लै के। कोविड-19 के दौरान जो नवीं तो नवी रोज़ हालात खराब हो रहे ने, उहदे संबंध में असी साडे नाल गल करांगे सीनियर डॉक्टर दलेर सिंह मुल्तानी जी नाल, जो कि समाज सेवी भी ने ते बहुत वड्डे पद्धर ते जिहड़े कि अलग अलग थावां ते सेवावां निभाउंदे ते सरकारी डॉक्टर भी रह चुके ने। ते आओ गल करदे आं डॉक्टर दलेर सिंह मुल्तानी जी नाल। डॉक्टर साहब वाहेगुरू जी का खालसा वाहेगुरू जी की फतेह। सति श्री अकाल जी। डॉक्टर साहब भी हुण जिहड़ा कोविड-19 का समा चल रहा बहुत खतरनाक है, बड़ा भयानक है, लोगों के जी आ कि बड़ी हाहाकार मची हुई है। हुण उस तो अगे जी आ कि ऑक्सीजन दी नूं लैके लोगों बहुत भगदड़ मची है, लोग घबराए हुए ने। जे एक परिवार के किसी की मौत होंगी है तो यह भी पता लगता कि थोड़ी देर बाद दूजा बंदा भी घबरा के मर गया। सो ये की सारा कुछ हैगा या क्यों लोग इन्ना डरे हुए ने? देखो एक गल तो अमेर सिंह जी आपां नूं सब तो पहला यह समझ लेनी चाहिए है कि जिहड़ी लोगों के दिमाग पहला एक गलत फहमी सीगी कि ये करोना बीमारी आप ही बना ली है जी, सरकार ने बनाई हुई है, इन्हें कानून बनाने से ये करना सी वो करना सी। एक गल लोगों नूं ना अपने दिमाग चों कढ देनी चाहिए है। ये गल आपां नूं इस सच हैगा कि बीमारी नवी बीमारी है और खतरनाक बीमारी है, जिहदे बारे अजे तक बहुत सारे भंबल भूसे ने, बहुत सारे डाउट्स ने जिहड़े हैगे ने जिहड़े, पर उस दे उपर दी ये गल है कि एक खतरनाक बीमारी है जिन्हें तुसीं देख लो कि लखां जानां जिहड़ियां हुण दी घड़ी लै चुकियां ने। उस गल तों ना लोग डर गए असल 'च, क्योंकि बीमारी की पूरी तरह जो डॉक्टरों नूं समझ नहीं सी आई, इस करके पब्लिक नूं समझ तां पूरी तरह आउणी नहीं सीगी, इस गल नूं आपां मन्नना पएगा। पर एक गल नूं इह हो गया कि हुण तकरीबन 1.5 साल जिहड़ा हैगा उह होण लग्गिया इस बीमारी नूं होया, और तुसीं देखिया कि पिछले साल ही जिहड़ा हैगा ये सितंबर अक्तूबर के ही ये गल होण लग गई सी कि सैकेंड वेव आएगी। बिल्कुल जी बिल्कुल। और पहली वेव के भी यही गल मुड़ मुड़ के सीगी कि ऑक्सीजन की जरूरत पैंदी है इस दे विच, फिर सरकारां क्यों चुप बैठिया रही जो सैकेंड वेव नाल ये गल कही गई सी, बार बार साइंटिस्ट ने कही सी कि सैकेंड वेव आएगी वो ज़्यादा खतरनाक होएगी पहली नालों, तो फिर सरकार जिहड़ी हैगी जिहड़ी सब तो जरूरी चीज़ सी उह सी उहदे विच ऑक्सीजन ते लोकां नूं अवेयर करना, दो ही चीज़ां सी ना उहदे विच जिहड़ी, बाकी तो होर कोई चीज़ है नहीं सी, क्योंकि दवाई बारे तो अजे तक भी भंबल भूसे हैं, दवाई तो अजे तक भी कोई इफेक्टिव जिहड़ी हैगी आ उह इन्नी इफेक्टिव नहीं आ सकी जिहदे करके आपां बिल्कुल सेफ हो के बैठ जाइए विच जिहड़ी हुंदी है। तो इस करके ये सी कि ये जिहड़ी बीमारी दे बारे च सरकार ने लोगों नूं अवेयर करना सीगा, जागरूक करना सीगा, वो सरकार उस लैवल पर उन्होंने जागरूक नहीं कर सकी, और वो उपरों की जिहड़ी ये सब तो ज़्यादा जरूरी चीज़ सी ऑक्सीजन उहदे बारे च हुण तुसीं देखो सारा इंडिया किवें दौड़ पजाई किवें हो रही है, ऑक्सीजन बहुत ज़्यादा हो रही है। सो उसका मतलब यह है कि अपनी तैयारी है नहीं सी, दोनों पासे है नहीं सी, इलाज वास्ते भी तो परहेज वास्ते भी, तो फिर ये भंबल भूसे तो पैने पैने से ये जिहड़ियां हुण दी घड़ी जो हफड़ा दफड़ी मची हुई है। जिवें तुसीं ऑक्सीजन की गल की है, मैं शुरू ही भी एक गल तुहानू क्लीयर करदा वां कि ऑक्सीजन जिन्नी घटी हुई माड़ी हुंदी है उन्नी वधी हुई भी माड़ी हुंदी है। मतलब कहने का मतलब जिवें शुगर घटी माड़ी है तो शुगर वधी भी माड़ी है। हाँ, इहदे बारे सुना। इस करके ना लोकां ने की कीता कि जदों ऑक्सीजन की गल हुई, ये गल तो ठीक है कि ये जिहड़ी बीमारी हैगी है इहदे च भावें होर भी कई सारिया थोरीज आईया सीगियां, जिवें कि ब्लड नूं भी इफेक्ट करती है, किडनी नूं इफेक्ट करती है, हार्ट नूं इफेक्ट करती है, पर एक गल 100% पक्की सी कि ये लंग्स नूं इफेक्ट करती है। तो लंग्स वास्ते आपां सारिआं नूं पता है कि सब तो जरूरी चीज़ जिहड़ी हैगी उह ऑक्सीजन ही है विच जिहड़ी हैगी। बिल्कुल। वो ऑक्सीजन जिहड़ी हैगी है वो इस तरह का माहौल क्रिएट कर दिता कि शायद लोगों ने भी ये गल समझ ली कि हर एक चीज़ सिर्फ है ही ऑक्सीजन है, जदों के ऑक्सीजन लगन तो पहला कई सारिया जिहड़ियां स्टेजेस हैगियां ने जिहदे विच आपां तुसीं देखिआ अपने हॉस्पिटल जिहड़े हैगे ने उहनां नूं L1 लैवल, L2 लैवल, L3 लैवल दीआं गल्लां करदे आं, आपां वेंटीलेटरस दीआं वी गल्लां करदे आं, ऑक्सीजन दे जिहड़ी हैगी आ एक कंसनट्रेटर ऑक्सीजन जिहड़ी हैगी उस दी भी गल करदे आं आपां। सो उहदे विच इह सी कि लोकां नूं इह गल समझनी चाहीदी सी कि जां आपां नूं एज ए डॉक्टर्स जिहड़े हैगे आ जां एज ए हैल्थ डिपार्टमेंट समझाउणी चाहीदी सी कि हर एक बंदे नूं ऑक्सीजन दी जरूरत नहीं है, क्योंकि उस तो पहला तुसीं देखो ना आपां जिहदे विच कहिंदे आ वी पहला केस तो उस तरह दे हुंदे ने, और बहुते केस बल्कि 95% इस तरह के केस ने जिन्हां नूं हस्पताल जाण दी जरूरत नहीं है, जो अपने घर सही ढंग दे नाल अपने आप नूं आइसोलेट करके दूसरियां तों थोड़ा बचा कर लैंदे ने,
ਤੇ ਨਾਰਮਲ ਜੀਆਂ ਸਾਹ ਦੀਆਂ ਐਕਸਰਸਾਈਜ਼ ਕਰਦੇ ਰਹਿੰਦੇ ਨੇ ਤੇ ਘਰ ਦਾ ਚੰਗਾ ਬਣਿਆ ਹੋਇਆ ਖਾਣਾ ਜਿਹੜਾ ਹੈਗਾ ਉਸ ਨੂੰ ਖਾਂਦੇ ਨੇ ਤਾਂ ਉਹਨੂੰ ਹਸਪਤਾਲ ਦੀ ਜ਼ਰੂਰਤ ਨਹੀਂ। ਸੋ ਜੇ 90-95% ਲੋਕ ਇਸ ਤਰ੍ਹਾਂ ਦੇ ਸੀਗੇ ਫਿਰ ਵੀ ਆਪਣਾ ਹਫੜਾ ਦਫੜੀ ਕਿਉਂ ਮੱਚੀ ਆਕਸੀਜਨ ਦੇ ਖਾਸ ਕਰਕੇ ਖਾਤੇ 'ਚ। ਉਹਦੇ 'ਚ ਇਹ ਸੀ ਕਿ ਆਪਣਾ ਇੰਡੀਆ ਜਿੱਥੇ ਮੈਂ ਦੇਖਿਆ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਨਾ ਉਹ ਸੇਵਾ 'ਚ ਭਰਦੇ ਨੇ, ਉਸ ਤੋਂ ਡਬਲ ਲੋਕ ਨੇ ਜਿਹੜੀ ਚੋਰ ਬਜ਼ਾਰੀ ਕਰਦੇ। ਡਾਕਟਰ ਸਾਹਿਬ ਮੈਂ ਤੁਹਾਡੀ ਇਸ ਗੱਲ ਨੂੰ ਬਿਲਕੁਲ ਮੋਹਰ ਲਾਉਣਾ ਕਿਉਂਕਿ ਮੈਨੂੰ ਖੁਦ ਇਹ ਮੌਕਾ ਮਿਲਿਆ ਆਪਣਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਇੰਡਸਟਰੀਅਲ ਏਰੀਆ ਫੇਜ਼ 9 ਦੇ ਵਿੱਚ ਜਿਹੜੀ ਹਾਈਟੈਕ ਕੰਪਨੀ ਹਾਈਟੈਕ ਗੈਸਿਸ ਹੈ ਜਿਹੜੇ ਉਹਨਾਂ ਦੇ ਜਿਹੜੇ ਮਾਲਕ ਨੇ ਸਚਦੇਵਾ ਪਰਿਵਾਰ ਜਿਹੜਾ ਹੈਗਾ ਹੈ ਉਹਨਾਂ ਦੇ ਵੱਲੋਂ ਜਿਹੜੀ ਆ ਕਿ ਇਸ ਆਫਤ ਨੂੰ ਦੇਖਦੇ ਹੋਏ ਇੱਕ ਆਕਸੀਜਨ ਦਾ ਲੰਗਰ ਲਾ ਦਿੱਤਾ ਗਿਆ ਗੁਰੂ ਨਾਨਕ ਪਾਤਸ਼ਾਹ ਦੇ ਵੱਲੋਂ ਜਿਹੜਾ ਚਲਾਇਆ ਹੋਇਆ। ਲੰਗਰ ਕੋਈ ਵੀ ਹੋ ਸਕਦਾ, ਕਿਸੇ ਰੂਪ 'ਚ ਵੀ ਲੱਗ ਸਕਦਾ, ਪਰ ਉੱਥੇ ਇਹ ਗੱਲ ਮੈਨੂੰ ਵੀ ਉੱਥੇ ਸੇਵਾ ਕਰਨ ਦਾ ਮੌਕਾ ਮਿਲਿਆ ਅਤੇ ਮੈਂ ਅੱਜ ਵੀ ਉੱਥੇ ਸੇਵਾ ਕਰ ਰਿਹਾ ਕਿ ਡੇਲੀ ਸਵੇਰ ਉਹਨਾਂ ਨੇ 24 ਘੰਟੇ ਉੱਥੇ ਉਹ ਖੋਲ੍ਹਿਆ ਹੋਇਆ ਅਤੇ 24 ਘੰਟੇ ਦੇ ਵਿੱਚ ਮੇਰੇ ਖਿਆਲ ਇੰਨੇ ਦੇ ਬੰਦੇ ਜ਼ਿਆਦਾ ਆਉਂਦੇ ਸੀਗੇ ਕਿ ਵੱਡੇ ਵੱਡੇ ਸਿਲੰਡਰ ਭਰਾਉਣੇ ਉਹਨਾਂ ਨੇ ਜਾਣੀ ਕਿ ਘਰਾਂ 'ਚ ਜਮ੍ਹਾਂ ਕਰਨੇ, ਉਹ ਤਾਂ ਜਮ੍ਹਾਂ ਤਾਂ ਕਰਨੇ ਕਰਨੇ ਪਰ ਬਲੈਕ ਹੁੰਦੀ ਸੀ ਇੱਥੋਂ ਫਰੀ ਲੈ ਕੇ ਅੱਗੇ ਬਲੈਕ। ਮੈਂ ਤੁਹਾਨੂੰ ਇਹੀ ਗੱਲ ਕਹੀ ਹੈ ਕਿ ਜਿੱਥੇ ਇੰਡੀਆ ਦੇ ਵਿੱਚ ਉਹਦੇ 'ਚ ਵੀ ਖਾਸ ਕਰਕੇ ਜਿਹੜੀ ਸਿੱਖ ਕਮਿਊਨਿਟੀ ਹੈਗੀ ਆ ਜਾਂ ਪੰਜਾਬ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਵੈਸੇ ਤਾਂ ਸਾਰੇ ਵਰਲਡ 'ਚ ਹੀ ਹੈਗੇ ਆ ਸਿੱਖ, ਜਿੱਥੇ ਜਿੱਥੇ ਵੀ ਹੈਗੇ ਆ ਉਹ ਲੰਗਰ ਦੀ ਪ੍ਰਥਾ ਜਿਹੜੀ ਗੁਰੂ ਨਾਨਕ ਦੇਵ ਜੀ ਨੇ ਚਲਾਈ ਸੀ ਉਸ ਨੂੰ ਅੱਜ ਵੀ ਹੋਰ ਉਤਸ਼ਾਹ ਦੇ ਨਾਲ ਉਸ ਨੂੰ ਚਲਾ ਰਹੇ ਨੇ। ਔਰ ਜਿੱਥੇ ਕੋਈ ਲੋਕ ਦੁਖੀ ਹੁੰਦੇ ਨੇ ਉੱਥੇ ਉਹ ਉਹਨਾਂ ਦੀ ਸੇਵਾ ਕਰਦੇ ਨੇ, ਪਰ ਉਹਦਾ ਉਲਟ ਜਿਹੜਾ ਹੈਗਾ ਕਿ ਚੋਰ ਬਜ਼ਾਰੀ ਕਿੰਨੀ ਹੁੰਦੀ ਹੈ ਤੁਸੀਂ ਦੇਖੋ। ਪਹਿਲੀ ਗੱਲ ਤਾਂ ਜਿਸ ਤਰ੍ਹਾਂ ਹੈਗਾ ਕਿ ਜਿਸ ਤਰ੍ਹਾਂ ਮੈਂ ਵਰਡ ਯੂਜ਼ ਕੀਤਾ ਕਿ ਹਰ ਇੱਕ ਮਰੀਜ਼ ਨੂੰ ਵੀ ਆਕਸੀਜਨ ਦੀ ਜ਼ਰੂਰਤ ਨਹੀਂ ਹੈ, ਉਹ ਆਪਣੇ ਘਰ ਜਿਹੜੀਆਂ ਸਾਹ ਵਾਲੀਆਂ ਐਕਸਰਸਾਈਜ਼ ਹੈਗੀਆਂ ਨੇ, ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ 'ਤੇ ਕਾਫੀ ਸਾਰੀ ਸਾਹ ਵਾਲੀਆਂ ਆਕਸੀਜਨ, ਜੇ ਸਿੰਪਲ ਤੋਂ ਸਿੰਪਲ ਵੀ ਆਪਾਂ ਕਹਿਣਾ ਹੋਵੇ ਤਾਂ ਸਭ ਤੋਂ ਸੌਖੀ ਹੁੰਦੀ ਹੈ ਕਿ ਤੁਸੀਂ ਆਰਾਮ ਨਾਲ ਬੈਠ ਜਾਓ, ਸਾਹ ਨੂੰ ਚੰਗੀ ਤਰ੍ਹਾਂ ਅੰਦਰ ਖਿੱਚੋ, ਅੰਦਰ ਜਿਹੜਾ ਹੈਗਾ ਫਿਰ ਉਸ ਨੂੰ ਰੋਕੋ ਅਤੇ ਫਿਰ ਹੌਲੀ ਹੌਲੀ ਕਰਕੇ ਬਾਹਰ ਕੱਢੋ। ਇਹ ਸਭ ਤੋਂ ਸੌਖੀ ਐਕਸਰਸਾਈਜ਼ ਹੈਗੀ ਹੈ, ਇਸ ਤੋਂ ਸੌਖਾ ਹੋਰ ਕੁਛ ਨਹੀਂ ਹੈਗਾ, ਜਿਹਦੇ ਨਾਲ ਆਪਣੀ ਕਾਫੀ ਜ਼ਿਆਦਾ ਆਕਸੀਜਨ ਜਿਹੜੀ ਹੈਗੀ ਆ ਉਹ ਇੰਪਰੂਵ ਹੋ ਸਕਦੀ ਹੈ ਵਿੱਚ ਅਤੇ ਆਮ ਬੰਦਾ ਜਿਹੜਾ ਹੈਗਾ ਉਹ ਆਕਸੀਜਨ ਤੋਂ। ਦੂਸਰਾ ਇਹ ਸੀਗਾ ਕਿ ਜਿਸ ਤਰ੍ਹਾਂ ਮੈਂ ਇਹ ਵੀ ਵਰਡ ਯੂਜ਼ ਕੀਤਾ ਕਿ ਆਕਸੀਜਨ ਜਿਹੜੀ ਹੈਗੀ ਹੈ ਨਾ ਇਹ ਇੱਕ ਡਰੱਗ ਦੇ ਤੌਰ 'ਤੇ ਯੂਜ਼ ਹੋਣੀ ਹੈ, ਇਹਨੂੰ ਕੋਈ ਇਸ ਤਰ੍ਹਾਂ ਨਹੀਂ ਹੈਗਾ ਕਿ ਜਿਹੜਾ ਮਰਜ਼ੀ ਬੰਦਾ ਚੱਕੇ ਅਤੇ ਜਿਹੜਾ ਮਰਜ਼ੀ ਸਿਲੰਡਰ ਜਿਹੜਾ ਹੈਗਾ ਘਰ ਲਾ ਲਵੇ, ਪਰ ਇੱਥੇ ਹੋਇਆ ਕੀ ਹੈ ਜਿਨ੍ਹਾਂ ਨੇ ਚੋਰ ਬਜ਼ਾਰੀ ਕਰਨੀ ਸੀ, ਕਾਲਾ ਬਜ਼ਾਰੀ ਕਰਨੀ ਸੀ, ਉਹਨਾਂ ਤਾਂ ਕੀਤੀ। ਉਸ ਤੋਂ ਇਲਾਵਾ ਵੀ ਲੋਕਾਂ ਨੇ ਸਿਲੰਡਰ ਭਰਾ ਕੇ ਆਪਣੇ ਘਰ ਰੱਖ ਲਏ, ਜਿਹੜੀ ਕਿ ਹੋਰਡਿੰਗ ਜਿਹਦੇ ਬਾਰੇ ਆਪਾਂ ਹਮੇਸ਼ਾ ਇੱਕ ਗੱਲ ਕਰਦੇ ਹਾਂ ਕਿ ਇਹ ਹਮੇਸ਼ਾ ਹੀ ਨੁਕਸਾਨ ਪਹੁੰਚਾਉਂਦੀ ਹੈ। ਤੁਸੀਂ ਦੇਖੋ ਜੋ ਮਾੜਾ ਜਿਹਾ ਕੁਛ ਅਨਾਊਂਸ ਕਰਦੇ ਸਰਕਾਰ ਕਿੱਦਾਂ ਹਫੜੇ ਦਫੜੀ ਮੱਚਦੀ ਹੈ ਵਿੱਚ ਜਿਹੜੀ ਹੈਗੀ। ਬਿਲਕੁਲ, ਜਿਹੜੀ ਚੀਜ਼ ਆਪਾਂ ਸਾਰਿਆਂ ਨੂੰ ਮਿਲਣੀ ਸੀ ਜਾਂ ਜਿਸ ਨੂੰ ਜ਼ਰੂਰਤਮੰਦ ਨੂੰ ਮਿਲਣੀ ਸੀ ਉਸ ਨੂੰ ਨਾ ਮਿਲ ਕੇ ਕਿਸੇ ਉਹਨਾਂ ਲੋਕਾਂ ਦੇ ਕੋਲ ਚਲੀ ਜਾਂਦੀ ਹੈ ਜਿਨ੍ਹਾਂ ਦੀ ਜੇਬ ਵਿੱਚ ਪਹਿਲੇ ਪੈਸੇ ਹੈਗੇ ਨੇ। ਮੈਂ ਨਾ ਵਾਰ ਵਾਰ ਇੱਕ ਪਿਛਲੇ ਸਾਲ 'ਚ ਤੁਹਾਨੂੰ ਮੈਂ ਦੱਸਾਂ ਕਿ ਇੱਕ ਟੀ ਵੀ 'ਤੇ ਮੈਨੇ ਗੱਲ ਕਰ ਰਿਹਾ ਸੀਗਾ ਇਸੇ ਡਿਸਕਸ਼ਨ ਦੇ ਵਿੱਚ, ਉਦੋਂ ਮੈਨੇ ਇਹ ਗੱਲ ਕਹੀ ਸੀ ਕਿ ਇਹ ਅਮੀਰਾਂ ਦੀ ਬਿਮਾਰੀ ਹੈ, ਜਹਾਜ਼ 'ਤੇ ਚੜ੍ਹ ਕੇ ਆਈ ਹੈ, ਗਰੀਬਾਂ ਨੂੰ ਮਾਰੇਗੀ, ਅੱਜ ਵੀ ਗਰੀਬ ਮਰ ਰਿਹਾ। ਹਾਂ ਡਾਕਟਰ ਸਾਹਿਬ, ਇਹਦੇ ਵਿੱਚ ਮੈਂ ਤੁਹਾਨੂੰ ਇੱਕ ਹੋਰ ਗੱਲ ਕਹਾਂਗਾ ਕਿ ਜਿਵੇਂ ਹੁਣ ਹਾਈਟੈਕ ਗੈਸਿਸ ਵੱਲੋਂ ਇਹ ਲੰਗਰ ਦੀ ਲਾਇਆ ਗਿਆ ਆਕਸੀਜਨ ਦਾ, ਅਤੇ ਯੂਨਾਈਟਿਡ ਸਿੱਖਸ ਇਹਨੂੰ ਜਿਹੜੀ ਕਿ ਮੈਨੇਜ ਕਰ ਰਹੀ ਹੈ ਆਪਣੇ ਸ਼ਹਿਰ ਦੇ ਵਿੱਚ ਮੋਹਾਲੀ ਦੇ ਵਿੱਚ। ਉੱਥੇ ਪੂਰਾ ਇੱਕ ਕੈਂਪ ਸਾਡਾ ਲੱਗਿਆ ਹੋਇਆ, ਪੂਰਾ ਅਸੀਂ ਕਰਦੇ ਹਾਂ। ਜੋ DC ਸਾਹਿਬ ਦੀਆਂ ਇੰਸਟਰਕਸ਼ਨ ਨੇ, ਸਾਨੂੰ ਜੋ ਨਿਰਦੇਸ਼ ਦਿੱਤੇ ਗਏ ਨੇ, ਉਹਨਾਂ ਦੇ ਮੁਤਹਿਤ ਅਸੀਂ ਪੇਸ਼ੈਂਟ ਦਾ ਰਿਪੋਰਟ ਦੇਖਦੇ ਹਾਂ, ਪੇਸ਼ੈਂਟ ਦੀ ਅਸੀਂ ਪੇਸ਼ੈਂਟ ਦਾ ਆਧਾਰ ਕਾਰਡ ਦੇਖਦੇ ਹਾਂ, ਟ੍ਰਾਈ ਸਿਟੀ ਦਾ ਲੋਕਲ ਦਾ, ਫਿਰ ਜਿਹੜਾ ਬੰਦਾ ਲੈਣ ਆਉਂਦਾ ਉਹਦਾ ਆਧਾਰ ਕਾਰਡ ਦੇਖਦੇ ਹਾਂ। ਮੇਰੇ ਖਿਆਲ ਜਿੱਥੇ ਮੇਰੇ ਕੋਲ 100 ਬੰਦਾ ਹੁੰਦਾ ਸੀਗਾ ਉੱਥੇ ਘੱਟ ਕੇ 40-50 ਬੰਦੇ ਰਹਿ ਗਏ ਨੇ। ਬਿਲਕੁਲ, ਉਹ ਐਕਚੁਲੀ ਇਹਦੇ 'ਚ ਮੈਨੂੰ ਪਿੱਛੇ ਜੇ ਯਾਦ ਹੈ ਕਿ ਆਪਣਾ ਨਾ ਜਿਹੜੇ ਕਮਿਸ਼ਨਰ ਹੈਗੇ ਹੈ ਬੰਬਈ ਦੇ ਵਿੱਚ, ਮੁੰਬਈ 'ਚ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਉਹਨਾਂ ਨੇ ਵੀ ਆਪਣੇ ਮੂੰਹ ਇਹ ਗੱਲ ਮੰਨੀ ਕਿ ਜਦੋਂ ਮੰਨਿਆ ਗਿਆ ਕਿ ਉਹਨਾਂ ਨੇ ਕਾਫੀ ਅੱਛਾ ਕੰਮ ਕੀਤਾ ਉੱਥੇ, ਦੈਟਸ ਵੈਰੀ ਗੁੱਡ ਜਿਹੜਾ ਹੈਗਾ, ਵੀ ਸ਼ੁੱਡ ਐਪਰੀਸ਼ੀਏਟ। ਐਟ ਦ ਸੇਮ ਟਾਈਮ ਉਹਨਾਂ ਨੇ ਇਹ ਗੱਲ ਕਹੀ ਕਿ ਲੋਕਾਂ ਨੇ ਜਿੱਥੇ 40 ਬੰਦਿਆਂ ਨੂੰ ਜ਼ਰੂਰਤ ਸੀ ਉੱਥੇ 80 ਬੰਦੇ ਆਣ ਕੇ ਲੇਟ ਗਏ। ਬਿਲਕੁਲ ਬਿਲਕੁਲ, ਹਾਂ ਇਹ ਇਸ ਕਰਕੇ ਕਿਉਂਕਿ ਮੈਂ ਆਪਣੇ ਜਿਹੜੀ ਸਰਵਿਸ ਦੇ ਦੌਰਾਨ ਵੀ ਜਿਹੜਾ ਹੈਗਾ ਉਹ ਦੇਖਿਆ ਕਿ ਜਿਨ੍ਹਾਂ ਨੂੰ ਨਹੀਂ ਜ਼ਰੂਰਤ ਹੁੰਦੀ ਉਹ ਸਭ ਤੋਂ ਅੱਗੇ ਹੁੰਦੇ ਆ। ਔਰ ਇੰਡੀਆ ਇੱਕ ਐਸਾ, ਮੈਂ ਤਾਂ ਝੂਠਾ ਕੰਟਰੀ ਕਹਿੰਦਾ ਉਹਨਾਂ ਵਿੱਚ ਵੈਸੇ ਜਿਹੜਾ ਹੈਗਾ, ਐਸੇ ਇਤਨਾ ਝੂਠ ਮਾਰਦੇ ਹੈ ਕਿ ਇੰਨੀ ਸਿਫਾਰਿਸ਼ ਜਿਹੜੇ ਬੰਦੇ ਨੂੰ ਬਿਲਕੁਲ ਜ਼ਰੂਰਤ ਨਹੀਂ ਹੈਗੀ ਉਹ ਸਭ ਤੋਂ ਅੱਗੇ ਲਾਈਨ 'ਚ ਲੱਗਿਆ ਹੋਇਆ, ਔਰ ਜਿਹਨੂੰ ਜ਼ਰੂਰਤ ਹੈਗੀ ਆ ਉਹਨੂੰ ਨੇੜੇ ਨਹੀਂ ਪਹੁੰਚਣ ਦਿੱਤਾ ਕਿਉਂਕਿ ਸਿਫਾਰਿਸ਼ ਇੰਨੀ ਜ਼ਿਆਦਾ ਚੱਲਦੀ ਹੈ। ਛੋਟੀ ਛੋਟੀਆਂ ਚੀਜ਼ਾਂ ਵਾਸਤੇ ਇੰਡੀਆ 'ਚ ਸਿਫਾਰਿਸ਼, ਆਪਣੇ ਹੁਣ ਲੀਡਰ 'ਚ ਕਿਉਂ ਫਸ ਜਾਂਦੇ ਆ? ਮੈਂ ਤਾਂ ਇੱਥੇ ਤਾਂ ਕਹਿੰਦਾ ਹੁੰਦਾ ਕੋਈ, ਮੈਂ ਕਿਹਾ ਬੱਸ ਦੀ ਟਿਕਟ ਲੈਣੀ ਹੋਵੇ ਉਹ ਵੀ ਕਹਿੰਦੇ ਜੀ ਲੀਡਰ ਕੋਲ ਸਿਫਾਰਿਸ਼ ਪਾਓ। ਬਿਲਕੁਲ ਜੀ ਬਿਲਕੁਲ, ਜੇ ਗੁਰਦੁਆਰੇ ਪਾਠ ਕਰਾਉਣਾ ਹੋਵੇ ਕਹਿੰਦੇ ਉਹਦੀ ਸਿਫਾਰਿਸ਼ ਪਾਓ। ਸੋ ਅੱਜ ਆਪਾਂ ਨਾ ਇਸ ਗੱਲ ਦੇ ਉੱਤੇ ਫਸ ਗਏ ਕਿ ਅਸੀਂ ਸੱਚ ਦੇ ਨੇੜੇ ਨਹੀਂ ਹੈ। ਔਰ ਪੰਜਾਬ ਦਾ ਜਿੱਥੇ ਇਹ ਗੱਲ ਆਪਾਂ ਕਹਿੰਦੇ ਹਾਂ ਕਿ ਪੰਜਾਬ ਦਾ ਜਿਹੜਾ ਖਾਸ ਕਰਕੇ ਸਾਰੇ ਪੰਜਾਬੀ, ਪਰ ਉਹਦੇ 'ਚੋਂ ਖਾਸ ਕਰਕੇ ਜਿਹੜੇ
ਉੱਥੇ ਦੂਸਰਾ ਕੰਮ ਵੀ ਨਾਲੋਂ ਨਾਲ ਹੀ ਚੱਲ ਰਿਹਾ ਵਿੱਚ। ਅੱਜ ਇਹ ਜਿਹੜੀ ਸਿਫਾਰਿਸ਼ ਵਾਲੀ ਮੈਨੇ ਗੱਲ ਕੀਤੀ ਹੈ ਨਾ, ਅਤੇ ਪੁੱਠੇ ਵਹਿਮਾਂ ਭਰਮਾਂ ਵਾਲੀ ਗੱਲ ਕੀਤੀ ਹੈ ਜਾਂ ਹੋਲਡਿੰਗ ਵਾਲੀ ਗੱਲ, ਇਹ ਕਿਸੇ ਇੱਕ ਕਮਿਊਨਿਟੀ 'ਚ ਨਹੀਂ ਹੈ, ਇਹ ਸਾਰਿਆਂ 'ਚ ਹੀ ਹੈ, ਸਾਰਿਆਂ 'ਚ ਹੁੰਦੀ ਹੈ ਅਤੇ ਨੈਚੁਰਲੀ ਹੁੰਦਾ, ਸਾਰਿਆਂ 'ਚ ਹੁੰਦਾ। ਅਤੇ ਡਾਕਟਰ ਸਾਹਿਬ ਤੁਹਾਨੂੰ ਮੈਂ ਧਿਆਨ 'ਚ ਲਿਆ ਦਾਂ ਕਿ ਪਿਛਲੇ ਦਿਨੀ ਇੱਥੇ ਮੇਰੇ ਕੋਲ ਇੱਕ 5-7 ਵਿਅਕਤੀ ਆਏ ਜਿਹੜੇ ਕਿ ਬੜੇ ਪਰੇਸ਼ਾਨ ਸੀਗੇ, ਜਿਹਨਾਂ ਨੂੰ ਆਕਸੀਜਨ ਦੀ ਲੋੜ ਸੀ, ਕੋਈ ਉਹਨਾਂ ਦੇ 2-3 ਮਰੀਜ਼ ਘਰ ਦੇ ਵਿੱਚ ਪਏ ਸੀਗੇ। ਉਸ ਸ਼ਖਸ ਦੀ ਵੀਡੀਓ ਵੀ ਵਾਇਰਲ ਹੋਈ ਆ, ਉਸ ਸ਼ਖਸ ਨੇ ਸਾਡੇ ਨਾਲ ਬਾਅਦ 'ਚ ਗੱਲ ਵੀ ਕੀਤੀ ਆ। ਉਹ 5-6 ਲੱਖ ਰੁਪਇਆ ਜੇਬ 'ਚ ਲੈ ਕੇ ਬੈਠਾ ਸੀ, ਜਿੰਨੇ ਮੇਰੇ ਸਾਰਿਆਂ ਦੇ ਸਾਹਮਣੇ ਉਹ ਜ਼ਮੀਨ 'ਤੇ ਬੈਠਾ ਸੀ, ਔਰ ਬਾਅਦ 'ਚ ਉਹਨੇ ਕਿਹਾ ਵੀ ਆਹ ਮੈਂ 5 ਇਹ ਪੈਸੇ ਮੇਰੇ ਕਿਸ ਕੰਮ ਆਏ ਜਦੋਂ ਮੇਰਾ ਮੈਨੂੰ ਆਕਸੀਜਨ ਨਹੀਂ ਮਿਲੀ। ਉਹਨੇ ਕਿਹਾ ਸਿਫਾਰਿਸ਼ਾਂ ਮੇਰੇ ਕਿਸ ਕੰਮ ਆਈਆਂ ਜਦੋਂ ਮੈਨੂੰ ਆਕਸੀਜਨ ਨਹੀਂ ਮਿਲੀ। ਸੋ ਕਹਿਣ ਦਾ ਮਤਲਬ, ਉਸ ਤੋਂ ਬਾਅਦ ਜਦੋਂ ਆਏ ਉਹਨਾਂ ਨੂੰ ਅਸੀਂ ਕਹਿਤੇ ਸਿਲੰਡਰ ਆਪਣਾ ਪ੍ਰੋਪਰ ਲੈ ਕੇ ਅਤੇ ਗੈਸ ਲੈ ਕੇ ਗਏ, ਆਕਸੀਜਨ ਲੈ ਕੇ ਗਏ, ਅਤੇ ਉਹਦੇ ਮਨ ਨੂੰ ਖੁਸ਼ੀ ਸੀ। ਅਤੇ ਉਹਨੇ ਵੀਡੀਓ ਦੇ ਵਿੱਚ ਇੱਕ ਬੜਾ ਸਪਸ਼ਟ ਕਿਹਾ, ਤੁਸੀਂ ਵੀ ਸੁਣਿਆ ਲਾਈਵ ਦੇ ਵਿੱਚ ਜਿਹੜੀਆਂ ਚੱਲੀਆਂ ਨੇ ਵੀਡੀਓ, ਵੀ ਨਾ ਮੇਰੇ ਸਿਫਾਰਿਸ਼ ਕੰਮ ਆਈ ਨਾ ਮੇਰੇ ਲੱਖਾਂ ਰੁਪਏ ਕੰਮ ਆਏ। ਕਹਿਣ ਦਾ ਮਤਲਬ ਇੱਕ, ਜਿੱਥੇ ਇਨਸਾਨੀਅਤ ਹੈਗੀ ਹੈ ਉੱਥੇ ਪੈਸਾ ਅਤੇ ਸਿਫਾਰਿਸ਼ ਮਾਇਨੇ ਨਹੀਂ ਰੱਖਦੀ। ਉਹਦੇ 'ਚ ਇੱਕ ਮੇਰ ਸਿੰਘ ਜੀ, ਜੇ ਮੈਂ ਤੁਹਾਨੂੰ ਤੁਹਾਡੀ ਗੱਲ ਦੇ ਨੂੰ ਸੈਕਿੰਡ ਕਰਦੇ ਹੋਏ ਇਹ ਗੱਲ ਕਹਾਂਗਾ ਕਿ ਜਿਹੜੇ ਲੋਕ ਲੰਗਰ ਦੀ ਪ੍ਰਥਾ ਚਲਾਉਂਦੇ ਨੇ ਜਾਂ ਲੰਗਰ ਦੇ ਤੌਰ 'ਤੇ ਸੇਵਾ ਕਰਦੇ ਨੇ, ਕਿਸੇ ਵੀ ਫੋਰਮ 'ਚ ਸੇਵਾ ਕਰਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਲੌਜੀਕਲ ਦਾ ਮਤਲਬ ਹੈਗਾ ਕਿ ਥੋੜ੍ਹਾ ਚੰਗੀ ਤਰ੍ਹਾਂ ਡਿਟੇਲਿੰਗ ਕਰਕੇ ਅਤੇ ਫਿਰ ਉਸ ਦੇ ਵਿੱਚ ਜਾਣਾ ਚਾਹੀਦਾ। ਆ ਤੁਸੀਂ ਦੇਖਿਆ ਪਿੱਛੇ ਜਿਵੇਂ ਹੁਣ ਕਿਸਾਨ ਅੰਦੋਲਨ ਵੀ ਚੱਲਿਆ, ਮੈਨੂੰ ਸਟੇਜ 'ਤੇ ਖੜਾ ਹੋ ਕੇ ਮੈਨੂੰ ਰੇਡੀਓ ਔਰ ਟੀ ਵੀ ਦੇ ਥਰੂ ਵੀ ਮੈਨੂੰ ਇਹ ਗੱਲ ਬੋਲਣੀ ਪਈ, ਯਾਰ ਲੰਗਰ ਜਿਹੜਾ ਹੈਗਾ ਉਹ ਇੱਕ ਇਸ ਤਰ੍ਹਾਂ ਦਾ ਲਗਾਓ ਕਿ ਘੱਟੋ ਘੱਟ ਸਿਹਤ ਖਰਾਬ ਨਾ ਹੋਵੇ। ਸਵੇਰੇ ਸਵੇਰੇ ਉੱਠ ਕੇ ਤੁਸੀਂ ਜਲੇਬੀਆਂ ਖਵਾਉਣ ਲੱਗ ਜਾਓ, ਸਵੇਰੇ ਸਵੇਰੇ ਉੱਠ ਕੇ ਪਿੰਨੀਆਂ ਖਵਾਉਣ ਲੱਗ ਜਾਓ, ਸਾਰਾ ਦਿਨ ਪਕੌੜੇ ਖਵਾਈ ਜਾਓ। ਔਰ ਸਾਡੇ ਕੋਲ ਅਸੀਂ ਸਾਡਾ ਉੱਥੇ ਨਾ ਇੱਕ ਮਿੰਨੀ ਹੋਸਪਿਟਲ ਬਣਿਆ ਹੋਇਆ ਵਿੱਚ ਟਿਕਰੀ ਬਾਰਡਰ ਦੇ ਉੱਤੇ, ਠੀਕ ਹੈ ਜੀ। ਅਤੇ ਉਹ ਮੈਂ ਦੇਖਦਾ ਸੀਗਾ ਕਿ 100 ਦੇ ਵਿੱਚੋਂ 40 ਮਰੀਜ਼ ਤਾਂ ਪੇਟ ਦਰਦ ਨਾਲ ਆਉਂਦੇ ਸੀਗੇ, ਬਿਲਕੁਲ। ਫਿਰ ਜਿਹੜੇ ਬਾਕੀ ਬੱਚੇ ਹੈਗੇ ਉਹ ਬਲੱਡ ਪ੍ਰੈਸ਼ਰ ਅਤੇ ਸ਼ੂਗਰ ਦੇ ਨਾਲ ਆ ਰਹੇ ਸੀ, ਅਤੇ ਖਾਰੇ ਜਲੇਬੀਆਂ ਅਤੇ ਪਿੰਨੀਆਂ ਜਿਹੜੀਆਂ ਹੈਗੀਆਂ ਬਦਾਮ। ਹਾਂ, ਇੱਥੇ ਵੀ ਤੁਸੀਂ ਸ਼ਾਇਦ ਦੇਖਿਆ ਹੋਣਾ ਕਿ ਹੁਣ ਪਿੱਛੇ ਜੇ ਥੋੜ੍ਹਾ ਜਿਹਾ ਜਦੋਂ ਆਕਸੀਜਨ ਦੀ ਬਹੁਤ ਜ਼ਿਆਦਾ ਹਫੜਾ ਤਫੜੀ ਮੱਚ ਗਈ, ਕਾਰਨ ਜਿਸ ਤਰ੍ਹਾਂ ਮੈਨੇ ਕਿਹਾ ਚੋਰ ਬਜ਼ਾਰੀ ਵੀ ਸੀਗੀ, ਉਹਦੇ 'ਚ ਹੋਲਡਿੰਗ ਵੀ ਸੀਗੀ, ਉਸਦੇ ਵਿੱਚ ਸਿਫਾਰਿਸ਼ਾਂ ਵੀ ਸੀਗੀਆਂ, ਉਹਦੇ ਕਰਕੇ ਸਾਰਾ ਕੁਝ ਹੋਇਆ। ਫਿਲਟਰ ਹੋਏ ਨਹੀਂ ਕਿ ਜਿਹੜੇ ਬਾਕੀ ਕੇਸ ਜਿਹਨਾਂ ਨੂੰ ਜ਼ਰੂਰਤ ਵੱਧ ਸੀ ਉਹਨਾਂ ਨੂੰ ਲੱਗਣੀ ਚਾਹੀਦੀ ਸੀ। ਸੈਂਟਰ ਗੌਰਮੈਂਟ ਨੇ ਵੀ ਹੁਣ ਕੀਤਾ ਕਿ ਅਸੀਂ ਆਡਿਟ ਕਰਦੇ ਹਾਂ ਜੀ, ਬਿਲਕੁਲ ਇਹ ਗੱਲ ਦੀ ਆਡਿਟ ਹੋਣੀ ਚਾਹੀਦੀ ਸੀ, ਫਲਾਣੇ ਹਸਪਤਾਲ ਦੇ ਵਿੱਚ ਕਿੰਨੇ ਸਿਲੰਡਰ ਗਏ ਅਤੇ ਕਿੰਨੇ ਯੂਜ਼ ਹੋਏ, ਕਿਸ ਕਿਸ ਬੰਦੇ 'ਤੇ ਯੂਜ਼ ਹੋਏ ਵਿੱਚ ਜਿਹੜੀ ਹੈਗੀ। ਅੱਜ ਆਪਣੀ ਪ੍ਰੋਬਲਮ ਇਹ ਹੈਗੀ ਹੈ ਕਿ ਆਪਾਂ ਜਿਵੇਂ ਕਹਿੰਦੇ ਹੁੰਦੇ ਨਾ, ਬਾਹਰ ਖੜੀਏ ਜੰਜ ਅਤੇ ਵਿਨੋ ਕੁੜੀ ਦੇ ਕੰਨ ਜਿਹੜੇ, ਬਿਲਕੁਲ ਜੀ ਬਿਲਕੁਲ, ਆਪਾਂ ਇਸ ਤਰ੍ਹਾਂ ਦੀ ਹਫੜਾ ਦਫੜੀ ਜੀ ਮਚਾਉਂਦੇ ਹਾਂ, ਜਦੋਂ ਕਿ ਮੇਰੀ ਆਪਣੀ ਸੋਚ ਐਜ਼ ਏ ਹੈਲਥ ਆਫਿਸਰ ਵੀ ਹੈਗੀ ਹੈ ਕਿ ਇੰਨਾ ਕੁਛ ਗਲਤ ਨਹੀਂ ਹੈਗਾ ਜਿੰਨੀ ਆਪਾਂ ਗਲਤੀ ਦੇ ਵਿੱਚ ਫਸ ਜਾਂਦੇ ਹਾਂ ਵਿੱਚ ਜਿਹੜੀ ਹੈਗੀ ਆ। ਮਤਲਬ ਪ੍ਰੋਬਲਮ ਐਡੀ ਵੱਡੀ ਨਹੀਂ ਹੁੰਦੀ, ਪ੍ਰੋਬਲਮ ਨੂੰ ਆਪਾਂ ਕ੍ਰੀਏਟ ਕਰ ਦਿੰਦੇ ਹਾਂ ਵਿੱਚ। ਹੁਣ ਆ 1.5 ਸਾਲ ਹੋ ਗਿਆ ਕੋਈ ਹਸਪਤਾਲ ਨਹੀਂ ਬਣਿਆ, ਕੋਈ ਡੈਡੀਕੇਟਡ ਸਟਾਫ ਨਹੀਂ ਬਣਿਆ, ਕੋਈ ਜਿਹੜਾ ਇਕਿਊਪਮੈਂਟ ਐਕਚੁਲੀ ਚਾਹੀਦਾ ਸੀਗਾ ਉਹ ਨਹੀਂ। ਇਹਦਾ ਮਤਲਬ ਹੈਗਾ ਕਿ ਇਹ ਮੈਨ ਮੇਡ ਕ੍ਰਾਈਸਿਸ ਜਿਹਾ ਬਣ ਗਿਆ ਵਿੱਚ ਜਿਹੜਾ ਹੈਗਾ, ਬੰਦੇ ਨੇ ਆਪ ਹੀ ਬਣਾ ਲਿਆ ਵਿੱਚੋਂ। ਬਿਲਕੁਲ ਡਾਕਟਰ ਸਾਹਿਬ, ਤੁਸੀਂ ਵਾਰ ਵਾਰ ਇਹ ਗੱਲ ਦਾ ਜ਼ਿਕਰ ਕੀਤਾ ਕਿ ਜਿਹੜੀ ਆਕਸੀਜਨ ਇੱਕ ਨਸ਼ਾ ਵੀ ਹੈ, ਜੇ ਘਟਣਾ ਨੁਕਸਾਨਦਾਇਕ ਹੈ ਤਾਂ ਵਧਣਾ ਵੀ ਨੁਕਸਾਨਦਾਇਕ ਹੈ। ਨਸ਼ਾ ਨਹੀਂ ਕਹਾਂਗੇ, ਮੇਰਾ ਕਹਿੰਦਾ ਬੋਲ ਹੈਗਾ ਵੀ ਇਹਦੀ ਨਾ ਇਹਨੂੰ ਇੱਕ ਮਈਅਰ ਲੈਵਲ ਦੇ ਉੱਤੇ ਡਾਕਟਰੀ ਸੁਪਰਵਿਜ਼ਨ ਦੇ ਥੱਲੇ ਹੋਣੀ ਚਾਹੀਦੀ ਹੈ, ਨਾ ਕਿ ਕਿਸੇ ਐਵੇਂ ਆਪਾਂ ਸੋਚੀਏ ਕਿ ਤੁਰੇ ਜਾਂਦੇ ਬੰਦਾ ਜਿਹੜਾ ਹੈਗਾ ਉਸ ਨੂੰ। ਡਾਕਟਰ ਸਾਹਿਬ, ਇਹਦੇ 'ਚ ਮੈਂ ਤੁਹਾਡੇ ਤੋਂ ਇੱਕ ਸਵਾਲ ਕਰਦਾ ਹਾਂ ਕਿ ਜਿਹੜੀ ਅਸੀਂ ਆਹ ਆਕਸੀਜਨ ਦਿੰਦੇ ਹਾਂ ਸਿਲੰਡਰਾਂ ਦੇ ਵਿੱਚ ਭਰ ਕੇ ਦਿੰਦੇ ਹਾਂ, ਅਤੇ ਜਿਹੜੀ ਕੁਦਰਤੀ ਆਕਸੀਜਨ ਹੈ ਦਰਖਤ, ਉਹ ਦੋਨਾਂ ਦੇ ਵਿੱਚ ਕੀ ਕਿੰਨਾ ਕੁ ਫਰਕ? ਨਹੀਂ, ਉਹਦੇ 'ਚ ਤੁਸੀਂ ਦੇਖੋ ਨਾ, ਆਪਾਂ ਹਮੇਸ਼ਾ ਜਦੋਂ ਹਵਾ ਦੀ, ਆਪਾਂ ਛੋਟੇ ਹੁੰਦੇ ਕਿਤਾਬਾਂ 'ਚ ਪੜ੍ਹਦੇ ਆ ਰਹੇ ਸੀਗੇ ਕਿ ਹਵਾ ਦੀ ਜਿਹੜੀ ਬਣਤਰ ਹੁੰਦੀ ਆ ਉਹਦੇ 'ਚ ਇਹ ਹੁੰਦਾ ਸੀਗਾ ਕਿ 20% ਤਕਰੀਬਨ ਜਿਹੜੀ ਹੈਗੀ ਆ ਉਹ ਆਕਸੀਜਨ ਹੁੰਦੀ ਹੈ ਜਿਹੜੀ ਬਾਹਰ ਇਨਵਾਇਰਮੈਂਟ ਦੇ ਵਿੱਚ ਹੁੰਦੀ ਹੈ, ਅਤੇ ਜਿਹੜੀ ਬਾਕੀ ਦੀਆਂ ਗੈਸਿਸ ਹੋਰ ਹੁੰਦੀਆਂ ਨੇ ਵਿੱਚ ਜਿਹੜੀਆਂ ਹੈਗੀਆਂ ਨੇ। ਇਹ ਜਿਹੜੀ ਆਪਾਂ ਮੈਡੀਕਲ ਆਕਸੀਜਨ ਜਿਹਨੂੰ ਆਪਾਂ ਕਹਿੰਦੇ ਹਾਂ, ਮੈਡੀਕਲ ਆਕਸੀਜਨ ਜਿਹੜੀ ਹੈਗੀ ਹੈ ਜਿਹੜੀ ਤਾਂ ਅਸੀਂ ਮੈਡੀਕਲ ਵਾਸਤੇ ਯੂਜ਼ ਕਰਦੇ ਹਾਂ, ਇਹ ਹੁੰਦੀ ਹੈ 93% ਪਲੱਸ ਮਾਈਨਸ 3%, 90-96 ਦੇ ਵਿੱਚ ਵਿੱਚ। ਠੀਕ ਹੈ ਜੀ, ਠੀਕ ਹੈ। ਇਹ 100% ਨਹੀਂ ਹੋਣੀ ਚਾਹੀਦੀ ਵਿੱਚ, ਠੀਕ ਹੈ। ਜਿਹੜੀ ਆਪਾਂ ਇੰਡਸਟਰੀ ਦੇ ਵਿੱਚ ਯੂਜ਼ ਕਰਦੇ ਹਾਂ ਉਹ 99.9% ਹੁੰਦੀ ਹੈ ਵਿੱਚ, ਉਹ ਜ਼ਿਆਦਾ ਪਿਓਰ ਹੁੰਦੀ ਹੈ। ਪਰ ਕਈ ਲੋਕ ਕਹਿੰਦੇ ਅੱਛਾ ਉਹ ਪਿਓਰ ਹੁੰਦੀ ਹੈ ਅਤੇ ਇਹ ਇੰਪਿਓਰ ਹੁੰਦੀ ਹੈ, ਇੰਪਿਓਰ ਨਹੀਂ, ਇੰਪਿਓਰਸ ਮੀਨਸ ਕੁਛ ਹੋਰ ਤਰ੍ਹਾਂ ਦੀਆਂ ਇੰਪਿਊਰਟੀਜ਼ ਜਿਹੜੀਆਂ, ਲੇਕਿਨ ਇਹਦੀ ਜਿਹੜੀ ਕੰਸਲਟੇਸ਼ਨ ਤੁਸੀਂ ਪੁੱਛੀ ਹੈ ਉਹ 93% ਪਲੱਸ ਮਾਈਨਸ 3% ਹੁੰਦੀ ਹੈ ਵਿੱਚ ਜਿਹੜੀ ਹੈਗੀ ਹੈ। ਔਰ ਇਸੇ ਕਰਕੇ ਮੈਂ ਸ਼ੁਰੂ 'ਚ ਇੱਕ ਗੱਲ ਕਹੀ ਸੀ ਕਿ ਜਿੱਥੇ ਆਕਸੀਜਨ ਜਿਹੜੀ ਹੈਗੀ ਹੈ ਘਟੀ ਹੋਈ ਮਾੜੀ ਹੁੰਦੀ ਹੈ, ਉੱਥੇ ਬਹੁਤ ਜ਼ਿਆਦਾ ਵਧੀ ਹੋਈ ਜਿਹੜੀ ਹੈਗੀ ਉਹ ਵੀ ਮਾੜੀ ਹੁੰਦੀ ਹੈ, ਔਰ ਖਾਸ ਕਰਕੇ ਤੁਹਾਡੇ ਦਿਮਾਗ ਨੂੰ ਅਤੇ ਅੱਖਾਂ ਨੂੰ ਇਫੈਕਟ ਕਰਦੀ ਹੈ ਬਹੁਤ ਜ਼ਿਆਦਾ, ਅਗਰ ਬਹੁਤ ਜ਼ਿਆਦਾ ਆਕਸੀਜਨ ਵੱਧ ਜਾਵੇ। ਇਸੇ ਕਰਕੇ ਮੈਂ ਇਹ ਗੱਲ ਕਹਾਂਗਾ ਕਿ ਇਹ ਇੱਕ ਸਪੈਸ਼ਲਿਸਟ ਬੰਦਿਆਂ ਦੇ, ਮੈਡੀਕਲ ਬੰਦਿਆਂ ਦੇ ਹੱਥ 'ਚ ਹੋਣੀ ਚਾਹੀਦੀ ਸੀ, ਉਹ ਹੀ ਇਸ ਨੂੰ ਯੂਜ਼ ਕਰਦੇ, ਨਾ ਕਿ ਤੁਸੀਂ ਚੁੱਕ ਚੁੱਕ ਕੇ ਸਿਲੰਡਰ 'ਚ ਹਰ ਇੱਕ ਬੰਦਾ ਆਪਣੇ
ਇਹ ਵੀ ਦੇਖਣ ਨੂੰ ਸਾਹਮਣੇ ਆਈ ਆ ਕਿ ਵੀ ਜਿਹੜੇ ਕੁਝ ਲੋਕ ਨੇ ਉਹ ਜਦੋਂ ਗੱਲ ਆਈ ਵੀ ਤੁਸੀਂ ਆਕਸੀਜਨ ਭਰਵਾਉਣੀ ਹੈ ਜਾਂ ਕਿਤੇ ਲੰਗਰ ਲੱਗੇ ਜਾਂ ਕਿਸੇ ਤਰ੍ਹਾਂ ਚਾਹੇ ਉਹ ਪੈਸੇ ਦੇ ਕੇ ਭਰਵਾ ਰਿਹਾ ਉਹ ਨਾਈਟ੍ਰੋਜਨ ਦੇ ਸਿਲੰਡਰਾਂ ਨੂੰ ਵੀ ਕਹਿੰਦੇ ਵੀ ਸਾਫ਼ ਕਰਕੇ ਜੀ ਧੁਆ ਕੇ ਅਸੀਂ ਉਹਦੇ ਵਿੱਚ ਆਕਸੀਜਨ ਪਾ ਜਾਂਦੇ ਕਈਆਂ ਨੂੰ ਪਤਾ ਨਹੀਂ ਕਿ ਸਿਲੰਡਰ ਚੱਕ ਲਿਆਓ ਜੀ ਸਾਡੇ ਆਕਸੀਜਨ ਭਰ ਦਿਓ ਇੱਦਾਂ ਦੀ ਪ੍ਰੋਬਲਮ ਵੀ ਬਹੁਤ ਜ਼ਿਆਦਾ ਇਹ ਪ੍ਰੋਬਲਮਸ ਹੈਗੀਆਂ ਸੀਗੀਆਂ ਲੇਕਿਨ ਨਹੀਂ ਉਹਦੇ 'ਚ ਹਰ ਇੱਕ ਜਿਹੜੀ ਜਿਹੜੇ ਵੀ ਕੈਮੀਕਲਸ ਹੁੰਦੇ ਨੇ ਉਹਦੀ ਇੱਕ ਸਪੈਸ਼ਲਾਈਜ਼ਡ ਸਟਰੈਂਥ ਹੁੰਦੀ ਹੈ ਉਹ ਬਣੀ ਹੁੰਦੀ ਆ ਉਸ ਸਟਰੈਂਥ ਦੇ ਵਿੱਚ ਹੀ ਰੱਖਣਾ ਹੁੰਦਾ ਪਲੱਸ ਉਹਦੀ ਕੋਈ ਪਿਊਰਟੀਜ਼ ਜਿਹੜੀਆਂ ਹੈਗੀਆਂ ਨੇ ਉਹ ਉਸ ਨੂੰ ਉੱਥੇ ਕਾਇਮ ਰੱਖਣਾ ਹੁੰਦਾ ਇਸ ਕਰਕੇ ਜਿਸ ਪਰਪਸ ਵਾਸਤੇ ਬਣਿਆ ਹੋਇਆ ਸਿਲੰਡਰ ਸਿਰਫ ਉਸੇ ਵਾਸਤੇ ਆਪਾਂ ਸਿਲੰਡਰ ਯੂਜ਼ ਕਰ ਸਕਦੇ ਹਾਂ ਅੱਜ ਤਾਂ ਫਿਰ ਕੱਲ੍ਹ ਨੂੰ ਕਹਿਣ ਲੱਗ ਜਾਣਗੇ ਆਪਾਂ ਜਿਹੜੇ ਆ LPG ਵਾਲੀ ਗੈਸ ਹੈਗੀ ਜਾਂ ਵੀ ਇਹਦੇ 'ਚ ਵੀ ਭਰ ਦਿਓ ਨਹੀਂ ਇਸ ਤਰ੍ਹਾਂ ਨਹੀਂ ਹੈਗਾ ਜਿਸ ਤਰ੍ਹਾਂ ਇਸੇ ਕਰਕੇ ਮੈਨੇ ਇੱਕ ਸਪੈਸ਼ਲ ਤੁਹਾਡੇ ਨਾਲ ਇਹ ਗੱਲ ਕੀਤੀ ਹੈ ਕਿ ਇਹ ਆਕਸੀਜਨ ਨੂੰ ਮੈਡੀਕਲ ਸੁਪਰਵੀਜ਼ਨ ਥੱਲੇ ਹੀ ਲੱਗਣੀ ਚਾਹੀਦੀ ਹੈ ਔਰ ਜਿੰਨੀ ਕੁ ਜ਼ਰੂਰਤ ਹੈਗੀ ਉਨੀ ਯੂਜ਼ ਹੋਣੀ ਚਾਹੀਦੀ ਹੈ ਇਹ ਨਹੀਂ ਹੈਗਾ ਕਿ ਹਰ ਇੱਕ ਚੀਜ਼ ਜਿਹੜੀ ਹੈਗੀ ਆ ਉਸ ਨੂੰ ਆਪਾਂ ਜਿਵੇਂ ਮਰਜ਼ੀ ਜਿਵੇਂ ਹੁਣ ਐਕਚੁਅਲੀ ਨਾ ਕਈ ਸਾਰੇ ਲੋਕਾਂ ਨੇ ਸੋਚ ਲਿਆ ਵੀ ਲੰਗਰ ਵੀ ਜਿਹੜਾ ਮਰਜ਼ੀ ਖਾਈ ਜਾਵੇ ਬਿਲਕੁਲ ਬਿਲਕੁਲ ਲੰਗਰ ਇੱਕ ਖਾਣੇ ਵਾਲਾ ਲੰਗਰ ਉਹਦੇ 'ਚ ਵੀ ਜਿਹੜੀ ਹੈਗੀ ਆ ਕੋਈ ਸਾਫ਼ ਸਫਾਈ ਪਲੱਸ ਉਸ ਦੀ ਵੀ ਇੱਕ ਮਿਕਦਾਰ ਹੁੰਦੀ ਹੈ ਜਿਸ ਤਰ੍ਹਾਂ ਮੈਂ ਇੱਕ ਕੁਆਲਿਟੀ ਦੀ ਗੱਲ ਕੀਤੀ ਆ ਹੁਣੇ ਹੁਣੇ ਜਿਹੜੀ ਹੈਗੀ ਹੈ ਇਸੇ ਤਰ੍ਹਾਂ ਇਹ ਖਾਸ ਕਰਕੇ ਜਦੋਂ ਇਹ ਤੋਂ ਆਪਾਂ ਮੈਡੀਕਲ ਦੀ ਗੱਲ ਕਰਦੇ ਹਾਂ ਤਾਂ ਫਿਰ ਆਪਾਂ ਉਸ ਨੂੰ ਫ੍ਰੀ ਸਮਝ ਕੇ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਆਪਣੇ ਘਰਾਂ ਦੇ ਵਿੱਚ ਸਟੋਰ ਕਰ ਲਈਏ ਜੇ ਆਪਾਂ ਕਰਦੇ ਹਾਂ ਤਾਂ ਆਪਾਂ ਨੁਕਸਾਨ ਕਰਦੇ ਹਾਂ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਬੜਾ ਕੀਮਤੀ ਸਮਾਂ ਜਿਹੜਾ ਕਿ ਆਪਣਾ ਦਿੱਤਾ ਹੈ ਸੋ ਇਹ ਸਨ ਡਾਕਟਰ ਦਲੇਰ ਸਿੰਘ ਮੁਲਤਾਨੀ ਜਿਹੜੇ ਬਹੁਤ ਵੱਡੇ ਸਮਾਜ ਸੇਵੀ ਵੀ ਨੇ ਜਿਹੜੇ ਆਪਣੀ ਪ੍ਰੈਕਟਿਸ ਦੇ ਨਾਲ ਨਾਲ ਲੋਕਾਂ ਦੀ ਸਿਹਤ ਦਾ ਧਿਆਨ ਬਹੁਤ ਰੱਖਦੇ ਨੇ ਅਤੇ ਸਾਡੇ ਸ਼ਹਿਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਜ਼ਿਲ੍ਹੇ ਦੇ ਵਿੱਚ ਕੀ ਇਹ ਬਹੁਤ ਸੇਵਾਵਾਂ ਨਿਭਾ ਰਹੇ ਨੇ ਸੋ ਡਾਕਟਰ ਸਾਹਿਬ ਨੇ ਇੱਕ ਗੱਲ ਬੜੀ ਕਲੀਅਰ ਕੀਤੀ ਆ ਕਿ ਆਕਸੀਜਨ ਜਿੰਨੀ ਘਟਣੀ ਖਤਰਨਾਕ ਹੈ ਉਨੀ ਹੀ ਵਧਣੀ ਵੀ ਖਤਰਨਾਕ ਹੈ ਸੋ ਇਹ ਜਿਹੜੀ ਆਕਸੀਜਨ ਮੈਡੀਕਲ ਆਕਸੀਜਨ ਆ ਇੱਕ ਡਾਕਟਰ ਦੀ ਜਿਹੜੀ ਆ ਕਿ ਉਹਦੇ ਨਾਲ ਹੀ ਚੱਲਣੀ ਚਾਹੀਦੀ ਹੈ ਜੋ ਡਾਕਟਰ ਸਾਨੂੰ ਕਹਿੰਦਾ ਵੀ ਇਹਦੀ ਕਿੰਨੀ ਲੋੜ ਹੈ ਡਾਕਟਰ ਦੀ ਦੇਖ ਰੇਖ ਦੇ ਹੇਠ ਹੀ ਜਿਹੜੀ ਆਕਸੀਜਨ ਸਾਨੂੰ ਲੈਣੀ ਚਾਹੀਦੀ ਹੈ ਸੋ ਅਸੀਂ ਇਜਾਜ਼ਤ ਚਾਹਵਾਂਗੇ ਅਤੇ ਜਲਦੀ ਹੀ ਅਗਲਾ ਪ੍ਰੋਗਰਾਮ ਲੈ ਕੇ ਤੁਹਾਡੇ ਸਾਹਮਣੇ ਪੇਸ਼ ਆਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ